तो किसानी अंदोलन में एक चेहरा जो लगातार चर्चा में रहा है, असी गल कर रहे हैं दीप सिद्धू की। तो दीप सिद्धू तुम देख सकते हो अज सचखंड श्री हरिमंदर साहब विखे पहुंचे ने नतमस्तक होने वास्ते, शुकराना करने वास्ते, क्योंकि जितों तक गल किसानी अंदोलन की सी तो किसानी अंदोलन में किसानों ने जित दर्ज की है, तो उसके शुकराने वजो दीप सिद्धू जिहड़े ने अज सचखंड श्री हरिमंदर साहब विखे नतमस्तक होने लिए पहुंचे ने और अरदास बेनती करने लिए पहुंचे ने। गल कर लें दीप सिद्धू ने। दीप जी की कहोगे जो इन्ना वड्डा संघर्ष चलिया उस तो बाद जी जित हुई है? दीप जी काफ़ी वड्डा संघर्ष चलिया, काफ़ी ज़्यादा जाना भी गई है, उस तो बाद चलो फिर भी जित हुई है किसानों की, उस बारे भाई जी गल ये है भी अज तक गुरु साहब का शुकराना ही करते हैं, जित उन्होंने ही बख्शी आ। वाकई संघर्ष की अगवाही भी गुरु साहब ने की है और उतों जिस तरह का जज्बा प्रगट होया, जिमें तुसी नवीन सिंह जी, बाबा तलवाड़ा जी, उदोके साहब है ना, जग्गी बाबा जी, जुगराज, रंजीत, ए इन्होंने जज्बा दिखाया, ये असल हीरो आ संघर्ष के। होर जिहड़े उत्थे साडियां मातावां बजुर्ग सारे असल हीरो आ संघर्ष के, क्योंकि गुरु ने कला वरताई आ। सो इस गल नूं असीं समझिए भी गुरु साहब ने अगवाही की संघर्ष की। वाकई इहो जिहियां गल्लां होईयां भी लोग हैरान रह गए, उत्थे इक इहो जी पायसनैस सी, एक पवित्रता सी, जिथे जाके तुसीं बदल ही जांदे सी, वो पूरा माहौल ही कुछ तुहानूं बदल दिंदा सी, तुसीं ट्रांसेंड हो के एक बैटर ह्यूमन बीइंग बन जांदे सी, क्योंकि असीं तां उस संघर्ष नूं ते उह पलां नूं उहनूं मानिया होया ना। सो बड़ा बाकमाल सी, लड़े बड़े साडे सारे, मैं इनकलूडिंग हर बंदे नूं कहना, लीडरशिप तो लैके हर बंदा, मतलब उत्थे जे जिस जो भी शमूलियत कर गया, थोड़ी बहुत भी आपदी योगदान पा गया, जिहड़े बंदे उत्थे आ के सिर्फ देखण ही आए सी उन्हां दा भी योगदान आ, बाहर सारी NRIs बैठे आ उन्हां दा भी योगदान आ सारिआं दा, है ना। सो तोहमतां बड़ियां लगियां जी, जिहड़े भी लीडर उत्थे गए सीगे काफ़ी तोहमतां लगियां, कई कुछ किया गया, खाड़कू भी किया गया, अतवादी भी किया गया, होर भी कई तरह दे तोहमतां लगियां उहदे बारे। देखो जदों तुसीं स्टेट नाल लड़दे हो ना, स्टेट की एक पूरी मशीनरी थोनू डिसक्रैडिट करन शुरू हो जाती है, डिसक्रैडिट करती है, क्यों थोड़े को यहोजा भी लोग थोड़े पिछे लग जाते हैं, थोड़े को सिर्फ थोड़ी क्रैडिबिलिटी आ, होर तो कुछ नहीं, कि गिदड़ सिंगी आदे को, जो थोड़े को क्रैडिबिलिटी आ, वो क्रैडिबिलिटी उन्होंने खराब करना तो थोनू डिसक्रैडिट करना, ताकि लोग थोड़े पर भरोसा करो हट जा। सो तौमतां नाल ये भी संघर्ष का एक पार्ट आ, उन्हां तौमतां नाल जूझना पैंदा, उन्हां तौमतां दे बावजूद भी तुहानूं खड़े रहना पैंदा, ते आपदे लोकां नूं कोई सेध देनी पैंदी है, लीडरशिप का रोल ही यह हुंदा। सो रल मिल के उस गुरु साहब की अगवाही च संघर्ष जितया गया। हाँ जी, देखो ये रोस जायज़ आ और इस गल की तुसीं देखो जिहड़ियां जथेबंदियां दे कुछ कुछ आगू उन्होंने उत्थों पंथ विरोधी स्टैंड ले, उन्होंने जिहड़ी सिख स्पिरिट नूं आइसोलेट करन दी कोशिश कीती, जिहड़े बेअंत सिंह ने लखां नौजवान मारे उन्हां नूं शहीद कहा गया कई बंदियां वल्लों, निशान साहब ला दो ते नहिंग सिंह जथेबंदियां चलियां जाण, ये स्टेटमेंट्स आईया और ये आ कितों रही सी, इहदे पिछे सरकार दा कोई ना कोई आपदा प्रैशर काम कर रहा सी, है ना। फिर ये गल 26 तरीक नूं ओ बोली बोली जिहड़ी बोली सरकार बोल रही सी, देखो खूबसूरती देखो संघर्ष दी, 26 तरीक नूं सरकार ये कह रही सी भी जिहड़ा निशान साहब ते किसानी झंडा उत्थे लग्गिया ये शरारती आंसरां ने कीता, ते इहदे पिछे कोई शरारती लोग ये जिम्मेवार, हालांकि सारे अच्छा उत्थे राजेवाल साहब की जथेबंदी का झंडा भी गुंबद ते लग्या, पर शरारती आंसर हो गए सारे सारे किसान सी, सानू पता हुण तां उही बोली उदे कुछ लीडरशिप ने बोली 26 नूं यह बोली बोली जिदे संघर्ष जितते आ गुरु साहब के प्रकाश दिहाड़े ते गुरु नानक साहब के संघर्ष की जित मिली, तो उदे पंथक भावना जिहड़ी प्रगट होई पंथ नूं उहदा सिहरा गया, उदे फिर पंथ की बोली बोलन लग गए भी हाँ वाकई अकाल पुरख वाहिगुरू की कला वरती आ, इदू पहलां इस गल नूं रिडक्यूल करी गए। सो खूबसूरती देखो
ਕਿਵੇਂ ਗੁਰੂ ਸਾਹਿਬ ਇਹਨਾਂ ਨੂੰ ਵੀ ਆਨੇ ਵਾਲੀ ਥਾਂ ਤੇ ਲੈ ਕੇ ਆਏ ਹਨਾ। ਸੋ ਗੱਲ ਇਹ ਆ ਵੀ ਇਹ ਖਿੱਤੇ 'ਚ ਇੱਥੋਂ ਗੁਰੂ ਤੋਂ ਭੱਜ ਕੇ ਜਾਂ ਗੁਰੂ ਤੋਂ ਮੁਣਕਰ ਹੋ ਕੇ ਤੁਸੀਂ ਕੁਛ ਸਿਰ ਜਲਾਉਂਗੇ ਜਿੱਤ ਲਉਂਗੇ ਇਹ ਨਹੀਂ ਹੋ ਸਕਦਾ। ਇਹਦੇ ਇੱਥੇ ਤਾਂ ਆ ਕੇ ਉੱਥੇ ਤੁਸੀਂ ਝੁਕਾ ਕੇ ਆਏ ਹੋ ਦਿੱਲੀ ਦੇ ਤਖ਼ਤ ਨੂੰ ਅਤੇ ਇਸ ਤਖ਼ਤ 'ਤੇ ਆ ਕੇ ਤੁਸੀਂ ਝੁਕ ਰਹੇ ਹੋ। ਪ੍ਰਾਪਤੀ ਦੀ ਗੱਲ ਕਰੀਏ, ਪ੍ਰਾਪਤੀ ਦੀ ਗੱਲ ਕਰੀਏ ਤਾਂ ਅੰਦੋਲਨ 'ਚ ਕੀ ਪ੍ਰਾਪਤ ਕੀਤਾ ਗਿਆ ਔਰ ਕੀ ਗੁਆਇਆ ਗਿਆ? ਦੇਖੋ ਬੜਾ ਕੁਛ ਪ੍ਰਾਪਤ ਕੀਤਾ ਗਿਆ। ਇੱਕ ਤੁਸੀਂ ਸਮਝ ਲਓ, ਤੁਸੀਂ ਇੱਕ ਡਾਇਵਰਸਿਟੀ ਹੋ ਨਾ, ਮਾਈਨੋਰਿਟੀ ਹੋ। ਕਿਸਾਨ ਵੀ ਮਾਈਨੋਰਿਟੀ ਆ ਕਿਉਂਕਿ ਮੈਜੋਰਿਟੀ ਤਾਂ ਹੁਣ ਕਾਰਪੋਰੇਟ ਕੰਪਨੀਆਂ ਦੀ ਹੋ ਗਈ। ਜਦੋਂ ਤੁਸੀਂ ਮਾਈਨੋਰਿਟੀ ਹੋ ਤੁਹਾਨੂੰ ਥੋੜ੍ਹੇ ਬਹੁਤ ਪ੍ਰਾਪਤੀ ਵਾਸਤੇ ਵੀ ਬਹੁਤ ਕਰੜੇ ਸੰਘਰਸ਼ ਕਰਨੇ ਪੈਣਗੇ ਕਿਉਂਕਿ ਸੈਂਟਰਲ ਗਵਰਨਮੈਂਟ ਦੀ ਪੋਲਿਸੀ ਇਹ ਆ ਵੀ ਮਾਈਨੋਰਿਟੀ ਦੀ ਸਾਨੂੰ ਲੋੜ ਹੀ ਨਹੀਂ। ਕਿਸਾਨਾਂ ਦੀ ਕੰਟਰੀਬਿਊਸ਼ਨ ਇਕੋਨਮੀ 'ਚ 3-4% ਆ, 5% ਆ, ਇਹਨਾਂ ਦੀ ਲੋੜ ਹੀ ਨਹੀਂ। ਸਾਡੇ ਕੋਲ ਸਰਵਿਸ ਇੰਡਸਟਰੀ ਆ, ਉੱਥੋਂ ਸਾਨੂੰ ਇਕੋਨਮੀ ਮਿਲਦੀ ਆ, ਸਾਡੇ ਕੋਲ ਇੰਡਸਟਰੀਅਲ ਇਕੋਨਮੀ ਆ, ਇਹਨਾਂ ਦੀ ਕੋਈ ਲੋੜ ਨਹੀਂ ਅਤੇ ਚਲੋ ਇਹਨਾਂ ਨੂੰ ਜਿਵੇਂ ਮਰਜ਼ੀ ਧੋਈ ਫਿਰੋ। ਪਰ ਜਿਹੜਾ ਜਜ਼ਬਾ ਅਤੇ ਜਿਹੜਾ ਹਿੰਮਤ ਹੌਸਲਾ ਕਿਸਾਨਾਂ ਨੇ ਦਿਖਾਇਆ ਉਹ ਬਾਕਮਾਲ ਆ। ਪ੍ਰਾਪਤੀ ਕੀ ਆ? ਪ੍ਰਾਪਤੀ ਬੜੇ ਤਰ੍ਹਾਂ ਦੇ ਮਿਥ ਜਿਹੜੇ ਸਿਰਜੇ ਗਏ ਸੀ ਨਾ, ਜਿਹੜੀ ਨੌਜਵਾਨੀ ਨੂੰ ਇਹ ਕਹਿਤਾ ਸੀ ਵੀ ਨਸ਼ਿਆਂ 'ਤੇ ਲੱਗ ਗਏ, ਉਹਨਾਂ ਨੇ ਜਦੋਂ ਬੈਰੀਕੇਡ ਐਨ ਤੀਲੇ ਵਾਂਗੂ ਤੋੜ ਤੋੜ ਸਿੱਟੇ ਹੈ ਨਾ, ਜਿਹੜਾ ਪੰਜਾਬ ਅਤੇ ਹਰਿਆਣੇ ਨੂੰ ਵੰਡਤਾ ਸੀ ਅਤੇ ਹਰਿਆਣਾ ਅੱਡ ਹੋ ਗਿਆ ਸੀ ਅਤੇ ਪੰਜਾਬ ਅੱਡ ਹੋ ਗਿਆ ਸੀ, ਅੱਜ ਵੇਖੋ ਕਿਵੇਂ ਅਸੀਂ ਇਕੱਠੇ ਹੋਏ ਹਾਂ। ਕਿਹੜਾ ਜਜ਼ਬਾ, ਕਿਉਂਕਿ ਅੰਦਰ ਤਾਂ ਜਿਹੜੀ ਇੱਕ ਤਾਂਘ ਆ ਉਹ ਤਾਂ ਉਹੀ ਹੈ ਨਾ। ਫਿਰ ਉੱਥੇ ਕੋਈ ਹਿੰਦੂ ਸਿੱਖ ਜਿਹੜਾ ਜਾਂ ਮੁਸਲਮਾਨ ਜਾਂ ਈਸਾਈ ਵਾਲੀ ਗੱਲ ਨਹੀਂ ਤੁਰੀ, ਅਸਲ ਗੱਲ ਕੀ ਤੁਰੀ? ਹਰ ਬੰਦੇ ਨੇ ਸੰਘਰਸ਼ ਪੱਖੀ ਗੱਲ ਸੋਚੀ, ਹਰ ਕੋਈ ਰੂਹ ਗਈ ਉਹਨੇ ਸੰਘਰਸ਼ ਪੱਖੀ ਗੱਲ ਸੋਚੀ। ਅੱਛਾ, ਸਪਿਰਿਟ ਡਰਾਈਵਿੰਗ ਫੋਰਸ ਹਰਾਵਲ ਦੱਸਦਾ ਰਿਹਾ ਜਿਹੜਾ, ਉਹ ਗੁਰੂ ਸਾਹਿਬ ਦੀ ਅਗਵਾਈ 'ਚ ਸਿੱਖ ਸਪਿਰਿਟ ਲੜਦੀ ਗਈ। ਹੁਣ ਨਵੀਨ ਸਿੰਘ ਜੀ ਅਰਗੇ ਸਾਬਤ ਸੂਰਤ ਸਿੰਘ ਬਣ ਗਏ ਹਰਿਆਣੇ ਤੋਂ, ਹੈ ਨਾ। ਸੋ ਇਹ ਕਿਹੜੀ ਸਪਿਰਿਟ 'ਚੋਂ ਗੱਲ ਨਿਕਲੀ ਆ? ਗੁਰੂ ਦੇ ਲੜ ਕਿਉਂ ਲੱਗੇ? ਸਾਡੇ ਅਰਗੇ ਮੋਨੇ ਘੋਨੇ ਬਣਾ ਤੇ ਇਸ ਸਿਸਟਮ ਨੇ, ਇਸ ਸਰਕਾਰ ਦੀਆਂ ਪੋਲਿਸੀਆਂ ਨੇ, ਅਸੀਂ ਆਪਦੇ ਸਰੂਪ ਤੋਂ ਹੀ ਇਹ ਕੰਪਲੈਕਸ 'ਚ ਆ ਗਏ ਵੀ ਨਹੀਂ ਅਸੀਂ ਸਰੂਪ 'ਚ ਵੀ ਨਹੀਂ ਆ ਜੋ ਇੱਕ ਬਖਸ਼ਿਆ ਹੋਇਆ ਸੀ ਗੁਰੂ ਨੇ। ਅੱਛਾ, ਅਗਲੀ ਗੱਲ, ਇਹ ਸਾਰੀਆਂ ਗੱਲਾਂ ਲੋਕਾਂ ਦੇ ਸਮਝ ਆਉਣ ਲੱਗ ਗਈਆਂ, ਉਹ ਮਿਥ ਟੁੱਟੇ ਸਾਰੇ। ਸੋ ਬੜਾ ਕੁਛ ਅਸੀਂ ਲੈ ਕੇ ਆਏ ਹਾਂ, ਹਜੇ ਬੜਾ ਕੁਛ ਸਿਰਜਿਆ ਜਾਣਾ ਇਹ ਤੋਂ। ਇਸੇ ਗੱਲ ਤੋਂ ਸਾਨੂੰ ਇਹ ਗੱਲ ਪਤਾ ਲੱਗਦੀ ਹੈ ਵੀ ਪੰਜਾਬ ਦਾ ਭਲਾ ਵੀ ਕਰਨਾ ਨਾ, ਤਾਂ ਸੈਂਟਰ ਗਵਰਨਮੈਂਟ ਦੇ ਹਮਾਇਤੀ ਨਾ ਬਣੋ, ਪੰਜਾਬ ਦੇ ਹਮਾਇਤੀ ਬਣੋ ਸਾਡਾ। ਹਾਂਜੀ ਹਾਂਜੀ, ਦੇਖੋ ਹਾਂਜੀ, ਨਹੀਂ ਇਹ ਗੱਲ ਤੁਹਾਡੀ, ਹਾਂਜੀ ਇਹਦਾ ਹਾਂਜੀ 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 ਨਹੀਂ ਇਹਦਾ ਗੱਲ, ਇਹਦਾ ਜ਼ਿੰਮੇਵਾਰੀ ਸਰਕਾਰ ਆ ਅਤੇ ਮੋਦੀ ਗਵਰਨਮੈਂਟ ਆ, ਇਹਦੀ ਜ਼ਿੰਮੇਵਾਰੀ ਸਿੱਧੀ, ਔਰ ਸਟੇਟ ਆ। ਕਿਉਂਕਿ ਇੱਕ ਗੱਲ ਆਪਾਂ ਦੇਖ ਲਈਏ, ਇੱਕ ਸਾਲ ਉਹਨਾਂ 'ਤੇ ਫਰਕ ਹੀ ਨਹੀਂ ਪਿਆ। ਸਾਡੇ ਇੱਥੇ ਬੰਦੇ ਆਪਦੀਆਂ ਕੁਰਬਾਨੀਆਂ ਦੇ ਰਹੇ ਆ, ਬੰਦੇ ਆਪਦੇ ਸਾਡੇ ਛੱਡ ਕੇ ਜਾ ਰਹੇ ਆ ਸਾਨੂੰ, ਅਤੇ ਉਹਨਾਂ 'ਤੇ ਕੋਈ ਫਰਕ ਹੀ ਨਹੀਂ ਪਿਆ। ਸੋ ਬਿਲਕੁਲ ਬਣਨੀ ਚਾਹੀਦੀ ਆ ਜੀ, ਮਹਾਰਾਜ ਦੀ ਸਵਾਰੀ ਆ ਗਈ ਜੀ, ਹੁਣ ਆਪਾਂ ਉੱਥੇ ਨਤਮਸਤਕ ਹੋਈਏ ਜੀ। ਹਾਂਜੀ ਬਿਲਕੁਲ ਨਹੀਂ, ਇਹ ਨੇ ਦੀਪ ਸਿੱਧੂ ਜਿਹੜੇ ਕਿ ਕਾਫੀ ਚਰਚਾ ਵਿੱਚ ਰਹੇ ਸੀਗੇ ਕਿਸਾਨੀ ਅੰਦੋਲਨ ਦੌਰਾਨ, ਔਰ ਇਹਨਾਂ 'ਤੇ ਇੱਕ ਕੇਸ ਵੀ ਜਿਹੜਾ ਉਹ ਹੋਇਆ ਸੀਗਾ ਹਿੰਸਾ ਫੈਲਾਉਣ ਦਾ ਲਾਲ ਕਿਲੇ 'ਤੇ, ਤਾਂ ਅੱਜ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ, ਨਤਮਸਤਕ ਹੋਣ ਵਾਸਤੇ ਪਹੁੰਚੇ ਨੇ, ਔਰ ਉਹਨਾਂ ਵੱਲੋਂ ਇਹ ਆਖਿਆ ਗਿਆ ਵੀ ਕਾਫੀ ਕੁਝ ਇੱਥੇ ਇਸ ਸੰਘਰਸ਼ ਦੇ ਵਿੱਚ ਉਹਨਾਂ ਨੂੰ ਮਿਲਿਆ ਵੀ ਹੈ। ਕਿਉਂਕਿ ਇੱਕ ਬੜਾ ਵੱਡਾ ਮਿਥ ਸੀਗਾ ਵੀ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਲਗਾਤਾਰ ਨਸ਼ੇ ਦੇ ਵਿੱਚ ਗਲਤਾਨ ਹੋ ਰਹੇ ਨੇ, ਪਰ ਪੰਜਾਬ ਦੇ ਨੌਜਵਾਨਾਂ ਨੇ ਜਿਸ ਤਰ੍ਹਾਂ ਮੋਹਰੀ ਹੋ ਕੇ ਇਸ ਅੰਦੋਲਨ 'ਚ ਵਿੱਚ ਜਿੱਤ ਹਾਸਲ ਕੀਤੀ ਹੈ, ਤਾਂ ਉਹਨਾਂ ਨੇ ਇਹ ਮਿਥ ਵੀ ਜਿਹੜਾ ਉਹ ਤੋੜ ਦਿੱਤਾ। ਕੈਮਰਾ ਪਰਸਨ ਮੁਕੇਸ਼ ਬਾਵਾਨਾ, ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ। ਅਲੀਸ਼ਾ ਬੇਗਮ, ਇੱਕ ਔਰਤ ਦਾ ਦੁੱਖ ਇੱਕ ਔਰਤ ਹੀ ਸਮਝ ਸਕਦੀ ਹੈ, ਰੂਹਾਨੀ ਅਤੇ ਕਾਲੀ ਸ਼ਕਤੀਆਂ ਦੀ ਮਾਲਕਣ, ਦੁਨੀਆ ਦਾ ਸਭ ਤੋਂ ਚਮਤਕਾਰੀ ਇਲਮ ਮੇਰੇ ਕੋਲ ਹੈ, ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ, ਕਾਲਾ ਇਲਮ ਕਰਨਾ ਅਤੇ ਤੋੜਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਪਰੇਸ਼ਾਨੀ ਜਿਵੇਂ ਲਵ ਮੈਰਿਜ, ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਬੁਰੇ ਸੁਪਨੇ, ਵਿਦੇਸ਼ ਯਾਤਰਾ, ਬੁਰੀ ਸੰਗਤ ਜਾਂ ਨਸ਼ਾ ਛੁਡਾਉਣਾ, ਬਿਮਾਰੀ 'ਚ ਦਵਾ ਨਾ ਲੱਗਣਾ, ਵਸ਼ੀਕਰਨ ਇੱਕ ਸੱਚਾਈ ਹੈ, ਵਸ਼ੀਕਰਨ ਕਰਵਾਓ, ਮਨ ਚਾਹ ਪਿਆਰ ਪਾਓ, ਕੀ ਤੁਹਾਡੀ ਕਿਸਮਤ 'ਚ ਲੋਟਰੀ ਦਾ ਯੋਗ ਹੈ ਜਾਂ ਨਹੀਂ, ਸੱਚਾਈ ਜਾਣੋ, ਲੋਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋ ਮੈਕਸ, 11 ਘੰਟੇ 'ਚ ਕਰਵਾਓ ਹਰ ਪਰੇਸ਼ਾਨੀ ਦਾ ਹੱਲ ਘਰ ਬੈਠੇ, ਅਸ਼ਟਾਮ ਪੇਪਰ 'ਤੇ ਲਿਖ ਕੇ ਲਵੋ ਕੰਮ ਦੀ ਗਰੰਟੀ,
ਨਤੀਜਾ ਕਹਿਣੇ ਤੋਂ ਬਾਹਰ ਹੈ ਤੁਰੰਤ ਸੰਪਰਕ ਕਰੋ ਤੁਹਾਡੀ ਹਰ ਗੱਲ ਗੁਪਤ ਰੱਖੀ ਜਾਵੇਗੀ ਅਲੀਸ਼ਾ ਬੇਗਮ ਵਰਲਡ ਫੇਮਸ ਬਾਬਾ ਸਲੀਮ ਖਾਨ 21 ਵਾਰ ਗੋਲਡ ਮੈਡਲਿਸਟ ਸਾਰੀਆਂ ਥਾਵਾਂ ਤੋਂ ਨਿਰਾਸ਼ ਅਤੇ ਮਾਯੂਸ ਹੋਣ ਵਾਲੇ ਇੱਕ ਵਾਰ ਫੋਨ ਜ਼ਰੂਰ ਕਰੋ ਜਿਵੇਂ ਚਾਹੋਗੇ ਉਵੇਂ ਹੋਏਗਾ ਇਟਸ ਮਾਈ ਪ੍ਰੋਮਿਸ ਇਮੀਡੀਏਟਲੀ ਰਿਜ਼ਲਟ ਓਪਨ ਚੈਲੰਜ ਇਲਮਾ ਦੇ ਮਾਹਿਰ ਏ ਟੂ ਜ਼ੈਡ ਸਮੱਸਿਆਵਾਂ ਦਾ ਫੋਨ ਤੇ ਘਰ ਬੈਠੇ ਕਰਵਾਓ ਹੱਲ ਵਸ਼ੀਕਰਨ ਅਤੇ ਮੁਟਕਰਨੀ ਲਵ ਮੈਰਿਜ ਸੌਤਨ ਅਤੇ ਦੁਸ਼ਮਣ ਤੋਂ ਛੁਟਕਾਰਾ ਪੱਕਾ ਕੰਮ ਪੱਕਾ ਹੱਲ 101% ਦੀ ਗਰੰਟੀ ਅਸ਼ਟਾਮ ਪੇਪਰ ਸਮੇਤ ਸਭ ਤੋਂ ਪਹਿਲਾਂ ਕੰਮ ਕਰਨ ਦਾ ਵਾਅਦਾ ਨੌਕਰੀ ਪ੍ਰਮੋਸ਼ਨ ਕਾਰੋਬਾਰ 'ਚ ਪਰੇਸ਼ਾਨੀ ਘਰ 'ਚ ਝਗੜਾ ਕੋਰਟ ਕੇਸ ਤਲਾਕ ਪ੍ਰਾਪਰਟੀ ਝਗੜਾ ਪਤੀ ਪਤਨੀ ਚਨਪਨ ਜਾਦੂ ਟੋਨਾ ਮਨਮੋਹਣੀ ਵਸ਼ੀਕਰਨ ਕਰਵਾਓ ਜਾਂ ਤੁੜਵਾਓ ਰੁੱਸੇ ਨੂੰ ਮਨਾਉਣਾ ਹੁਣੇ ਕਾਲ ਕਰੋ ਬਾਬਾ ਸਲੀਮ ਖਾਨ 98199 37467।